ਵਲੌਗ ਦੇ ਵਿੱਚ ਟਾਈਮ ਹੋ ਗਿਆ 1:49 ਅਤੇ ਵਲੌਗ ਆਪਾਂ ਨੇ ਰਾਤ ਨੂੰ ਸ਼ੁਰੂ ਕਰ ਲਿਆ ਕਿਉਂਕਿ ਹਿੰਦੀ ਵਾਲਾ ਵਲੌਗ ਖਤਮ ਕੀਤਾ ਸੀਗਾ ਅਤੇ ਪੰਜਾਬੀ ਵਾਲਾ ਕਰ ਲਿਆ ਸ਼ੁਰੂ ਅਤੇ ਇਸ ਟਾਈਮ ਪਹੁੰਚੇ ਆਪਾਂ ਅੰਬਾਲੇ ਪਹੁੰਚਣ ਵਾਲੇ ਹਾਂ ਬਢੇੜੀ ਪਹੁੰਚ ਗਏ ਅਤੇ ਬੱਚੀ ਇੱਧਰ ਆਰਾਮ ਫਰਮਾ ਰਿਹਾ ਮੈਨੂੰ ਸਲਾਹ ਦਾ ਮੈਂ ਕਿਹਾ ਤੂੰ ਸੌਂ ਜਾ ਕੱਲ੍ਹ ਮੈਂ ਕਿਹਾ ਦਿਨੇ ਗੱਡੀ ਖਾਲੀ ਕਰਾਈ ਅਤੇ ਆਪਾਂ ਹੁਣ ਘਰ ਨਹੀਂ ਜਾਵਾਂਗੇ ਆਪਾਂ ਡਾਇਰੈਕਟ ਫਲਾਈਟ ਮੋਹਾਲੀ ਲੈਂਡ ਹੋਏਗੀ ਜਾ ਕੇ ਅਤੇ ਬਢੇੜੀ ਪਹੁੰਚ ਗਏ ਹਾਂ ਅਤੇ ਅੱਗੇ ਮਿਲੂਗਾ ਆਪਾਂ ਨੂੰ ਬਿੰਦਰ ਬਿੰਦਰ ਕੌਣ ਆ ਮੇਰੇ ਮਾਮੇ ਦਾ ਮੁੰਡਾ ਮੋਹਾਲੀ ਤੋਂ ਹੀ ਆ ਅਤੇ ਉਹ ਮਿਲੂਗਾ ਕਿਉਂਕਿ ਉਹਨੂੰ ਮੋਹਾਲੀ ਦਾ ਭੇਤ ਆ ਕਿਉਂਕਿ ਮੋਹਾਲੀ ਰਹਿੰਦਾ ਉਹ ਕਹਿੰਦਾ ਮੈਂ ਛੱਡਿਆਊਂਗਾ ਤੈਨੂੰ ਉੱਥੇ ਇੱਕ ਫੇਜ਼ 'ਚ ਮੈਂ ਕਿਹਾ ਚੱਲ ਕੋਈ ਨਹੀਂ ਭਾਈ ਤੂੰ ਆ ਜੀ ਅਤੇ ਦੂਜੀ ਗੱਲ ਇਹ ਜਦ ਤੁਸੀਂ ਆਹ ਵਲੌਗ ਦੇਖੋਗੇ ਜਿਸ ਦਿਨ 11 ਤਰੀਕ ਨੂੰ ਅਤੇ ਉਦਣ ਆ ਸੋਨੂ ਦਾ ਜਨਮ ਦਿਨ ਅਤੇ ਉਸ ਤੋਂ ਅਗਲੇ ਦਿਨ ਬਾਈ ਜੀ ਕਾਲ ਦਾ ਜਨਮ ਦਿਨ ਹੈ ਅਤੇ ਗਿਫਟ ਦੀ ਖੇਚਲ ਨਾ ਕਰਿਓ ਸਿੱਧਾ ਗੂਗਲ ਪੇ ਕਰ ਦਿਓ ਠੀਕ ਹੈ ਤੁਸੀਂ ਕਿਆ ਪਤਾ ਗਿਫਟ ਲੈਂਦੇ ਫਿਰੋਂਗੇ ਤੁਸੀਂ ਫਿਰ ਭੇਜੋਗੇ ਸਿੱਧਾ ਗੂਗਲ ਪੇ ਕਰ ਦਿਓ ਮੈਂ ਆਪੇ ਲੈ ਲੂੰਗਾ ਠੀਕ ਆ ਇੰਨੀ ਖੇਚਲ ਕਰਨੇ ਦੀ ਲੋੜ ਨਹੀਂ ਆਪਾਂ ਹਿੰਦੀ ਵਾਲੇ ਵਲੌਗ 'ਚ ਵੀ ਕਿਹਾ ਸੀਗਾ ਅਤੇ ਸਿੱਧਾ ਗੂਗਲ ਪੇ ਠੀਕ ਆ ਅਤੇ ਬਾਕੀ ਸਨੈਨ 'ਚ ਬੈਠਿਆ ਮੈਂ ਜਿਹੜੇ ਮਜ਼ਾਕ ਕਰਦਾ ਉਹ ਕਦੇ ਸੀਰੀਅਸ ਲੈ ਜਾਓ ਹੈ ਨਾ ਅਤੇ ਸਨੈਨ 'ਚ ਬੈਠੇ ਹਾਂ ਗਰਮੀ ਲੱਗ ਰਹੀ ਹੈ ਪੂਰੀ ਨਜ਼ਾਰੇ ਆ ਰਹੇ ਹੈ ਅਤੇ ਹੁਣ ਮਿਲਦੇ ਹਾਂ ਤੁਹਾਨੂੰ ਸਿੱਧਾ ਜਾ ਕੇ ਆਪਣੇ ਮੋਹਾਲੀ ਸ਼ਹਿਰ ਵਾਲੀਏ ਰੰਗ ਚਿੱਟਾ ਤੇਰਾ ਦਿਲ ਦੀ ਏ ਕਾਲੀਏ ਉੱਥੇ ਮਿਲਦੇ ਆ ਮਿੱਤਰੋ ਆਪਾਂ ਟੂਲ ਟੈਕਸ ਕਰ ਲਿਆ ਬਾਹਰ ਅਤੇ ਘੱਗਰ ਵਾਲੇ ਪੁਲ 'ਤੇ ਜਾਮ ਲੱਗਿਆ ਬਾਹਰ ਬਾਰਡਰ ਹੈ ਨਾ ਔਰ ਆਪਣਾ ਹਰਿਆਣੇ ਪੰਜਾਬ ਦਾ ਸ਼ੰਭੂ ਬਾਰਡਰ ਟਾਈਮ ਹੋ ਗਿਆ 3:18 ਅਤੇ ਆਪਾਂ ਪਹੁੰਚ ਗਏ ਬਨੂੜ ਪਾਰ ਕਰਕੇ ਬਨੂੜ ਪਾਰ ਕਰਕੇ ਹੋਟਲ ਆ ਪ੍ਰਧਾਨ ਢਾਬਾ ਉਹਦੇ ਬੈਠੇ ਹਾਂ ਚਾਹ ਚੂਹ ਪੀਂਦੇ ਹਾਂ ਇੱਥੇ ਅਤੇ ਆਪਣਾ 4 ਵਜੇ ਦਾ ਟਾਈਮ ਆ ਵਾਧੂ ਟਾਈਮ ਪਿਆ ਹਲੇ ਅਤੇ ਬਿੰਦਰ ਨੂੰ ਵੀ ਮੈਂ ਹਲੇ ਤਾਂ ਹੀ ਨਹੀਂ ਫੋਨ ਕੀਤਾ ਮੈਂ ਕਿਹਾ ਪਹਿਲਾਂ ਹੀ ਜਾ ਕੇ ਕੀ ਕਰਾਂਗੇ ਇੱਥੋਂ 20 ਮਿੰਟ ਦਾ ਰਾਹ ਇੱਧਰ ਨੂੰ ਆ ਏਅਰਪੋਰਟ ਵਾਲੇ ਰੋਡ 'ਤੇ ਅਤੇ ਅੱਗੇ 10 ਮਿੰਟ ਦਾ ਅੱਗੇ ਆ ਹੁਣ ਤਾਂ ਰੋਡ ਖਾਲੀ ਆ ਹੁਣ ਕਿਹੜਾ ਇੰਨਾ ਭਰਿਆ ਵਾ ਅਤੇ ਉੱਥੇ ਜਾ ਕੇ ਲਾ ਦਾਂਗੇ ਅਤੇ ਦੁਕਾਨ ਵਾਲੇ ਨੇ ਯਾਰ ਸਾਨੂੰ ਨਾਮ ਨੂਮ ਦੱਸਿਆ ਨਹੀਂ ਹੈਗਾ ਵੀ ਕਿਹੜਾ ਹੈਗਾ ਨਾਂ ਕੀ ਆ ਅਤੇ ਇੱਕ ਨਹੀਂ ਜਾ ਕੇ ਪਤਾ ਕਰਨਾ ਪੈਣਾ ਉੱਥੇ ਇੰਨਾ ਕੁ ਜ਼ਰੂਰ ਪਤਾ ਬਈ ਉੱਥੇ ਗੱਡੀਆਂ ਦੀ ਮਾਰਕੀਟ ਹੈ ਚਾਹ ਆਪਣੀ ਆ ਗਈ ਚਾਹ ਜਮਾਂ ਹੀ ਫਿੱਕੀ ਪਈ ਆ ਮੈਂ ਕਿਹਾ ਵੀ ਮੈਂ ਚਾਹ ਮਿੱਠਾ ਤੇਜ਼ ਰੱਖਿਆ ਚਾਹ ਫਿੱਕੀ ਦੇਗੀ ਫਿੱਕੀ ਚਾਹ ਮੈਂ ਸਿਰ 'ਚ ਮਾਰਨੀ ਆ ਚੀਨੀ ਪਵਾਉਣਾ ਹਾਂ ਭਾਈ ਚੱਲ ਪਏ ਆਪਾਂ ਇੱਥੋਂ ਹੋ ਜਾਣਾ ਆਪਾਂ ਨੇ ਡਰਾਈਵਰ ਸਾਈਡ ਜਿੱਦਣ ਉਹ ਗੱਡੀ ਗਈ ਆ
ਗਿਆ ਸਿੱਧਾ ਏਅਰਪੋਰਟ ਰੋਡ। ਏਅਰਪੋਰਟ ਰੋਡ ਰਾਜ ਚੋੜਾ ਰੋਡ ਦਾ ਅੰਦਰਲੇ ਪਾਸੇ ਆ ਇਹ। ਦੁਬਾਰਾ ਬਣ ਰਿਹਾ ਵਿੱਚ ਵਿੱਚ ਨੂੰ ਕਿਉਂਕਿ ਟੁੱਟ ਗਿਆ ਸੀਗਾ ਸਾਰਾ। ਆਹ ਦੇਖੋ ਟੁੱਟਿਆ ਬਈ ਆ ਕੱਡੇ ਕੱਡੇ ਖੱਡੇ ਆ ਓਏ। ਆਹ ਇੰਨਾ ਚੌੜਾ ਰੋਡ ਆ ਤੇ ਮਿੰਦਰ ਨੂੰ ਕਰਤਾ ਆਪਾਂ ਫੋਨ ਵੀ ਆ ਰਿਹਾ ਕਹਿੰਦਾ ਮੈਂ ਪੁਲੀ 'ਤੇ ਆ ਜਾਂਦਾ। ਆਪਾਂ ਨੇ ਜਾਣਾ ਇੱਕ ਫੇਸ ਹੋਮਲੈਂਡ ਪਾਰ ਕਰਕੇ ਜਾਵਾਂਗੇ। ਹੋਮਲੈਂਡ ਮੇਰੇ ਵੀਰੋ ਲਾ ਜੀ ਏਅਰਪੋਰਟ ਚੌਂਕ 'ਤੇ ਪਹੁੰਚ ਗਏ ਆਪਾਂ। ਇੱਧਰ ਖੜ੍ਹੇ ਪੁਲਿਸ ਵਾਲੇ ਅਤੇ ਉਹ ਸਾਹਮਣੇ ਬਾਕਰਪੁਰ ਆ ਜਿੱਥੇ ਬਾਬਾ ਜੀ ਹੈ। ਹੁਣ ਫੋਨ ਰੱਖਦੇ ਹਾਂ ਥੱਲੇ ਕਿਸੇ ਟਾਈਮ 'ਚ ਬਾਈ ਉਰੇ ਨਾ ਸਾਰੇ ਏਰੀਏ 'ਚ ਸਾਡੇ ਮਾਮੇ ਉਹਨਾਂ ਦੇ ਖੇਤ ਆਉਂਦੇ ਤੇ ਅੱਜ ਦੇਖ ਲਓ ਕੋਈ ਕਹਿ ਦੂਗਾ ਮੈਂ ਉਰੇ ਕੱਦੂ ਗਿਰ ਰਿਹਾ ਵਾ ਵੀਰੇ ਜੀਰੀ ਲਵਾਈ ਵੀ ਆ ਉਰੇ ਮੈਂ ਟਰੈਕਟਰ ਚਲਾ ਚਲਾ ਕੇ ਪਾਵਰ ਟਰੈਕਟਰ ਚਲਾਉਂਦਾ ਸੀਗਾ ਮੈਂ ਉਰੇ ਆ ਕੇ ਨਾਨਕੇ ਯਾਰ ਛੋਟਾ ਜਿਹਾ ਹੁੰਦਾ ਨਾ ਬ੍ਰੇਕਾਂ 'ਤੇ ਖੜ੍ਹਾ ਹੀ ਹੋ ਜਾਂਦਾ ਤਾਂ ਸਾਹਮਣੇ ਪੋਲਾ ਪੁਲ ਗਏ ਇੱਧਰ ਨੂੰ ਨਾਨਕੇ ਦਾ ਪਿੰਡ ਪਿੰਡ ਚੱਲਾ ਚੱਲਾ ਮਨੌਲੀ ਇੱਥੇ ਖੜ੍ਹ ਜਾਣਾ ਪਰੇ ਆਉਂਦਾ ਉਹ ਗੱਡੀ ਲੈ ਕੇ ਕਹਿੰਦਾ ਫੋਰਚੂਨਰ ਲਿਆਵਾਂ ਮੈਂ ਕਿਹਾ ਸਟੂਡੀਓ ਚੱਕ ਲਿਆ ਆਲਟੋ ਕਿਸੇ ਨੇ ਨਹੀਂ ਦੇਖਣਾ ਆਪਾਂ ਨੂੰ ਇਹ ਆ ਗਿਆ ਅੱਧੀ ਰਾਤ ਦਾ ਵੇਲਾ ਵੱਜਣ ਵਾਲੇ ਬਾਰਾਂ ਸੀ ਠੀਕ ਹੈ ਓਕੇ ਰਿਪੋਰਟਾਂ ਤੂੰ ਸੁਣਾ ਚੱਲੀਏ ਇੱਧਰ ਨੂੰ ਜਾਣਾ ਬਾਈ ਅਸੀਂ ਇੱਧਰੋਂ ਆਏ ਹਾਂ ਹੌਲੀ ਓ ਰੱਖੀ ਮੌਸਮ ਨਹੀਂ ਫੜਦੀ ਉਹ ਮੇਰੀ ਕਦੀ ਮੈਂ ਦੇਖੀ ਹਾਂ ਅਮਰਿੰਦਰ ਕੀਤਾ ਗਿਆ ਬਾਈ ਇੱਧਰ ਆ ਗਿਆ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸਭ ਸ਼ਾਂਤੀ ਰੱਖਿਓ ਦਾਦਾ ਜੀ ਮੇਹਰ ਭਰਿਆ ਹੱਥ ਰੱਖਿਓ ਸਭਨਾ ਦੇ ਤੇ ਆ ਇੱਧਰ ਹੋਮਲੈਂਡ ਆ ਹੋਮਲੈਂਡ ਆ ਸਾਰਾ ਤੁਹਾਨੂੰ ਪਤਾ ਹੀ ਆ ਵੀ ਇੱਥੇ ਕੌਣ ਰਹਿੰਦੇ ਆ ਸਿੱਧੂ ਬਾਈ ਨੇ ਗਾਣਾ ਗਾ ਦੇ ਨਾ ਬੜੇ ਟਾਈਓ ਯਾਰ ਪਿੰਡ ਰਹਿੰਦੇ ਨੇ ਆਏ ਉਹ ਹੋਮਲੈਂਡ ਚਲੋ ਹੁਣ ਆਪਾਂ ਨੇ ਐ ਸੱਪ ਵਾਂਗੂ ਮੇਲਦੇ ਨੇ ਜਾਣਾ ਮੋਹਾਲੀ ਪਿੰਡ ਦੀ ਫਿਰਨੀ ਪਰ ਜਾਣਾ ਆਪਾਂ ਨੇ ਕਹਿੰਦੇ ਬਾਲਟੀ ਵਾਲੇ ਨੂੰ ਫੋਨ ਲਾਇਆ ਚੱਕ ਲਿਆ ਬਾਲਟੀ ਵਾਲੇ ਨੇ ਫੋਨ ਹਲੇ 4 ਵਜੇ ਆ ਤੇ ਹੁਣ ਜਾ ਕੇ ਉੱਥੇ ਬੈਲਟੀਆਂ ਦੇ ਕੇ ਆਉਂਦੇ ਹਾਂ 5 ਨੰਬਰ ਦੁਕਾਨ 'ਤੇ ਲਾ ਭਾਈ ਉਹ ਲਾਤੀ ਗੱਡੀ ਆਪਾਂ ਨੇ ਤੇ ਇੱਧਰ 5 ਨੰਬਰ ਦੁਕਾਨ ਲੱਭਦੇ ਹਾਂ ਹੁਣ ਉਹਦਾ ਟਾਇਰਾਂ ਟੂਰਾਂ ਵਾਲੇ ਹੈ ਅਤੇ ਬੈਲਟੀਆਂ ਦੇ ਕੇ ਆਉਂਦੇ ਹਾਂ ਮਿੰਦਰ ਬਾਈ ਸਾਡੇ ਨਾਲ ਹੈ ਫਿਰ ਕਿਸ ਗੱਲ ਦਾ ਖਿਆਲ ਹੈ ਹੁਣ ਤਾਂ ਐਂ ਹੋ ਰਿਹਾ ਵੀ ਬਸ ਬੈੱਡ ਮਿਲ ਜਾਵੇ 3 ਦਿਨ ਹੋ ਗਏ ਮੈਨੂੰ ਬਿੰਦਰ
ਸੋਏ ਨੂੰ 2 ਘੰਟੇ ਸੋਇਆ ਬਸ 2-3 ਓਏ ਸਾਡੇ ਯਾਰ ਦਾ ਫੋਨ ਆਇਆ ਹੀ ਸਾਨੂੰ ठीक है कर देनी खड़ी और ठीक ठाक हैप्पी बर्थडे टू टू चल ठीक आ जा फिर लो भाई तैयार हो गए बिना नहाते तैयार हो गया गर्मी मान भाई नाल चलने अच्छी गल भाई सारे घूमन घूमिया घूमिया करना सोनू नु कर रहे हैं मिस असि है नहीं इधर गड्डी अपनी खड़ी है बजी नु छड़ता गड्डी कोले भी जे कोई काम होया फोन कर दी जेड़ा कुछ खाऊं पीऊंगे अपन बची जोगे पैक करा लेओगे ते हुन चलदे हैं इधर किधर दोपहरा दोपहरा कट गया ये आहा 12 डरी है ना बेल्ट ला लिए पहला सेफ्टी फर्स्ट अरमान कहना उरे खड़ा के फोटो खिंचनी है थोड़ी कहना कहना ओ एक वेंटेज कार खड़ी है पिछे क्या नाम अंबेसडर ए आई लव पंजाब वी आर पंजाब मॉल च आ गए अभी चलो देख रहे हैं अंदर दोपहरा दोपहरा सोना कट्टिया जाऊ दोपहरा कटने आने होंने है कि नहीं ओ खड़ी आ कार TN04C4363 ओ सोनू वाली गड्डी दा एक नंबर घाटा च उधर 62 उधर 42 कर दे थले ना एक मैडम खड़ी थी अरमान कहना कहना फ्लैट बेच दी है मैं 20 किले बेच के 4 फ्लैट आने हैं बस मैडम कहती कहनी गल हो सकती है अरमान कहना कहना ना मैडम जी नहीं हो सकती साडा टाइम लंघी जांदा कहना फिल्म दा हम फिल्म देखनी है केड़ी मेडल ला भाई मॉल तो बथेरा बड़ा पर खाली है आई नहीं देखो कोई ओ उधर भी खाली हो पे 2-4 उधर नु वीडियो ही बना रहे हैं ओ उथे खड़े बाकी 2-4 इधर नु आ जा भाई अरमान घूम के आईए इधर नु ते बाकी सोनू नु मिस कर रहे हैं अभी सोनू भी याद आ रही है क्यों बिल्कुल बिल्कुल जे ओ हुंदा हां अलेंटे हैगा दा सच ओनु भी दा सब ते वध दा ਪ੍ਰਿੰਸ ਨੂੰ ਕਰ ਰਹੇ ਆ ਮਿਸ ਸੈਣੀ ਨੂੰ ਮਿਸ ਕਰਦੇ ਪਏ ਆ ਤੇ ਚਲੋ ਅੱਗੇ ਤਾਂ ਮਨ ਲੱਗਦਾ ਕੁਝ ਹੈ ਨਹੀਂ ਹੈ ਕਿਰਾਏ ਚੜਨ ਲੱਗ ਗਏ ਅੱਗੇ ਤਾਂ ਬੇਲਾ ਖਾਲੀ ਪਿਆ ਚਲੋ ਅੰਦਰ ਲਾਉਣੀ ਆ ਭਾਈ ਬਜੀ ਦਾ ਆ ਗਿਆ ਸਾਨੂੰ ਫੋਨ ਇੱਧਰ ਬਾਈ ਮਿਲ ਗਿਆ ਬਾਈ ਨਾਮ ਕੀ ਆ ਤੇਰਾ ਨਾਪ੍ਰੀਤ ਨਾਪ੍ਰੀਤ ਇੱਥੇ ਦੇ ਹੀ ਆ ਖੇੜ ਦੇ ਹੀ ਦਰਾਲੀ ਪਿੰਡ ਦੇ ਦਰਾਲੀ ਦਰਾਲੀ ਪਿੰਡ ਦਾ ਬਾਈ ਤੇ ਬਾਈ ਨੇ ਇੱਥੇ ਲੱਭ ਲਿਆ ਕਹਿੰਦਾ गड्डी अंदर लानी जी मोड़ का मैं ठीक है इन्ना तो टिकटा नहीं लिया दया जे टिकटा ले लेंदे साडा काम खराब था पीले चक्कर आए अभी पीले चक्कर भी गलत गलत अड़ गया गेर हिंदी माड़ा हिंदी ब्लॉग देख ली मेरा
ਚੱਲ ਕੋਈ ਨੀ ਹੌਲੀ ਹੌਲੀ ਪੈ ਜੂਗੀ ਆਦਤ ਹੈ ਕਿ ਨਹੀਂ ਬਾਕੀ ਨਜ਼ਾਰੇ ਦੇਖੋ ਜੀ ਹੈ ਇੱਕ ਬਾਈ ਆਪਾਂ ਨੂੰ ਉੱਪਰ ਮਿਲਿਆ ਦਾ ਕਹਿੰਦਾ ਸਟਾਰ ਬੱਕ ਹੈ ਨੀ ਆਹ ਦੇਖੋ ਆਹ ਦੇਖ ਲਈ ਬਾਈ ਤੂੰ ਵੀ ਬਲੌਗ ਦੇਖੂਗਾ ਨਾ ਆਹ ਹੈਗੀ ਆ ਥੱਲੇ ਸਟਾਰ ਬੱਕ ਦੋਵੇਂ ਜਣੇ ਰਲ ਕੇ ਮੈਨੂੰ ਪਾਗਲ ਬਣਾ ਰਹੇ ਤੇ ਹੈ ਗਲਾਸ ਪਰ ਨਾਂ ਲਿਖ ਕੇ ਨਾ ਫੇਰ ਲੱਸੀ ਪੀਣੀ ਆ ਜਿਵੇਂ ਸਟਾਰ ਬੱਕ ਵਾਲੇ ਨੀ ਪੀਂਦੇ ਸਟਾਰ ਬੱਕ ਦੀ ਫੀਲਿੰਗ ਆਊਗੀ ਪੂਰੀ ਸੋਨੂੰ ਤੇਰੇ ਵਾਸਤੇ ਗਿਫਟ ਖਰੀਦ ਲਿਆ ਔਰ ਬੁੱਕ ਕਰਤਾ ਹੁਣ ਆਪਣੀ ਆ ਕੇ ਚੱਕ ਲੈ ਜੀ ਕਦੇ ਕੱਲ ਨੂੰ ਕਹੇ ਆ ਬੈਲਟਾਂ ਲਵਾਤੀਆਂ ਹਾਂ ਠੀਕ ਆ ਆਪਣੀ ਲੈ ਜੀ ਉਰੇ ਭਾਈ ਚੱਕ ਕੇ ਇਹ ਸੋਨੂੰ ਦਿੱਤਾ ਗਿਫਟ ਬਾਈ ਆਪਾਂ ਜਨਮ ਦਿਨ ਦਾ ਹੁਣ ਸੋਨੂੰ ਪਤਾ ਨੀ ਕਿਆ ਦਊਗਾ ਮੈਨੂੰ ਮੇਨ ਤਾਂ ਇਹਦੇ ਲੱਸੀ ਮਿਲ ਗਿਆ ਸਬੀਲ ਸਬੀਲਾਂ ਪੀ ਪੀ ਕੇ ਨਜ਼ਾਰੇ ਆ ਗਏ ਆਪਣੇ ਬੋਤਲ ਭਰਾ ਵੀ ਲਈ ਮੱਚੀ ਜੋਗੀ ਐ ਨੀ ਹੈਗਾ ਵੀ ਬਾਈ ਅਸੀਂ ਜੇ ਅਸੀਂ ਲੱਸੀ ਪੀ ਆ ਔਰ ਬੱਜੀ ਨੂੰ ਸਬੀਲ ਪਿਲਾਵਾਂਗੇ ਨਾ ਆਪ ਵੀ ਸਬੀਲ ਪੀਤੀ ਆ ਬੱਜੀ ਨੂੰ ਵੀ ਸਬੀਲ ਪਿਲਾ ਇੱਕ ਅੱਧੀ ਹੋਰ ਦੇਖਦੇ ਹੁਣ ਜੇ ਜਾਂਦੇ ਵੀ ਲੱਗੀ ਆਹਾ ਯਾਰ ਹੁਣੇ ਪੀ ਗਿਆ ਰਹਿਣ ਦੇ ਛੱਡ ਹੁਣੇ ਪੀ ਗਿਆ ਹਾਲ ਤਾਂ ਚਾਰ ਗਲਾਸ ਪੀ ਗਿਆ ਮੈਂ ਦਿਖਾ ਦੀ ਨਾ ਦੇ ਲੱਗੀ ਵੀ ਆ ਸਬੀਲ ਵੀਰੇ ਤੁਹਾਨੂੰ ਬੇਨਤੀ ਹੱਥ ਜੋੜ ਕੇ ਆਪਣੀ ਗੱਡੀ ਚ ਪਲਾਸਟਿਕ ਦੀ ਬੋਤਲਾਂ ਰੱਖਿਆ ਕਰੋ ਗਰਮੀ ਗਰਮੀ ਕਿਆ ਪਤਾ ਕਦ ਲੁੱਟ ਪੈ ਜਾਵੇ ਹਨਾ ਆਪਣਾ ਤਾਂ ਲੈ ਕੇ ਚੱਲੋ ਫਿਰ ਉੱਥੇ ਲੱਭਦੇ ਫਿਰਦੇ ਆ ਉਹ ਬਾਈ ਬੋਤਲ ਹੈਗੀ ਤੇਰੇ ਕੋਲ ਯਾਰ ਦੁਕਾਨਾਂ ਵਾਲੇ ਨੂੰ ਪੁੱਛਦੇ ਫਿਰਦੇ ਆ ਉਹ ਦੇਖ ਲੈ ਯਾਰ ਅੱਧਾ ਲੀਟਰ ਵਾਲੀ ਹੋਵੇ ਜੇ ਐ ਕਹੀ ਜਾਣਗੇ ਚਲੋ ਲਓ ਬਾਈ ਬਜੀ ਗਏ ਬਾਜੇ ਬਜੇ ਪਏ ਆ ਤੇ ਬਾਈ ਆਇਆ ਆਪਾਂ ਨੂੰ ਮਿਲ ਬਾਈ ਦਾ ਤਹਿ ਦਿਲੋਂ ਧੰਨਵਾਦ ਉਹ ਚੱਕੋ ਕੁਝ ਨਹੀਂ ਹੁੰਦਾ ਨਵੇੜ ਕੇ ਪਾਸੇ ਕਰੋ ਲੈ ਬਾਜੀ ਪੀ ਲੈ ਰੱਜ ਜਾਏਗਾ ਓਵਰ ਫਲੋ ਨਾ ਹੋ ਜੀ ਮਾਰਦੇ ਗੱਲਾਂ ਵਾ ਤਾਂ ਧੁੱਪਾਂ 'ਚ ਲਾ ਦੀ ਗੱਡੀ ਮੈਂ ਨਾ ਰਾਤ ਉੱਥੇ ਤਾਂ ਨਹੀਂ ਲਾਈ ਗੱਡੀ ਮੈਂ ਕਿਹਾ ਸਾਲਿਆਂ ਨੇ ਨੋ ਪਾਰਕਿੰਗ ਦਾ ਬੋਰਡ ਲਾਇਆ ਵਾ ਕਦੇ ਚਲਾਨ ਨਾ ਕਰ ਦੇਣਾ ਵੀ ਚੱਲ ਇੱਧਰਲੇ ਪਾਸੇ ਲਾ ਦਿੰਦਾ ਹੁਣ ਇੱਧਰ ਧੁੱਪ ਹੋ ਗਈ ਬਚੀ ਸਾਡਾ ਅੱਧਾ ਰਹਿ ਗਿਆ ਧੁੱਪ 'ਚ ਦੇਖੀ ਸੁੱਕ ਗਿਆ ਬਚੀ ਨਹਾ ਕੇ ਵੀ ਐਂ ਲੱਗਦਾ ਜਿਹੜਾ ਨਹਾਇਆ ਵਾ ਨਹੀਂ ਹੈਗਾ ਦੇਖੀ ਵਾਲ ਇਹਦੇ ਬਚੀ ਨੇ ਡੈਡੀ ਅੱਜ ਫਿਲਮ ਕੈਂਸਲ ਕਰਾਤੀ ਕਾਕੂ ਵੀ ਆ ਗਿਆ ਇਧਰ ਆਪਣੇ ਕੋਲ ਮੈਂ ਵੀ ਲੱਗ ਗਈ ਪੂਰੀ ਰੌਣਕਾਂ ਰੌਣਕਾਂ ਲੱਗੀ ਪਈਆਂ ਬਜੀ ਤੂੰ ਕੱਲਾ ਬੈਠਾ ਤਾ ਨਾ ਲਓ ਬਾਈ ਬਾਈ ਆਇਆ ਸੀਗਾ ਇੱਕ ਤੇ ਉਹ ਬਾਈ ਕਹਿੰਦਾ ਬਈ ਯਾਰ ਵੀਡੀਓ ਨਹੀਂ ਪਾਉਣੀ ਮੇਰੀ ਹੈ ਨਾ ਉਹਨੂੰ ਸੰਗ ਲੱਗਦੀ ਸੀਗੀ ਤੇ ਆਪਾਂ ਮੈਂ ਵੀਡੀਓ ਬਣਾ ਰਿਹਾ ਸੀਗਾ ਮੈਂ ਉਹ ਕਲਿੱਪ ਪਾਈ ਉਹ ਨਹੀਂ ਬਾਈ ਠੰਡਾ ਠੁੰਡਾ ਲੈ ਕੇ ਆਇਆ ਤੇ ਫੌਜੀ ਇੱਧਰ ਮਿਲੇ ਲਿਆ ਤੁਹਾਨੂੰ ਪਹਿਲਾਂ ਇੱਕ ਅੱਧਾ ਹੋਰ ਬਾਈ ਆ ਜਾਓ ਹੁਣ ਸਟੋਰੀ ਪਾ ਦਿੰਦੇ ਨੇ ਸਟੋਰੀ ਪਾਏ ਤੇ ਆਉਂਦਾ ਕੋਈ ਮੀਟਅਪ ਰੱਖ ਲੈਂਦੇ ਹਾਂ ਮੀਟਅਪ ਰੱਖਦੇ ਆਪਾਂ ਅੱਡੇ ਵੀ ਕਲਾਕਾਰ ਨਹੀਂ ਹੋਏ ਹਲੇ ਲੋਕਾਂ ਨੇ ਭੈਣ ਜੋ ਗਾਲਾਂ ਕੱਢਣੀਆਂ ਯਾਰ ਹੀ ਸਮਝਦਾ ਆਪਣੇ ਆਪ ਨੂੰ ਹੈ ਤੇ ਚਲੋ ਪਕੌੜੀਆਂ ਪਕੌੜੀਆਂ ਖਾਂਦੇ ਆ ਵੀਰੇ ਬਜੀ ਬੈ ਜੀ ਬੈਸ਼ ਲਓ ਬਾਈ ਗੱਡੀ ਲਾਤੀ ਅੰਦਰ ਅਸੀਂ ਤੇ ਮੰਡੀ ਦੇਖ ਲਓ ਗੱਡੀ ਤਕੜੀ ਹੈ ਹਨਾ ਕਾਕੂ ਇਹ ਓੜੀ ਕੰਮ ਹੋ ਗਿਆ ਬਿਆਰ ਵਾਲਾ ਉਹ ਕਿੱਥੇ ਗਏ ਤੇ ਤੁਸੀਂ ਮਊ ਹਾਂ ਮਊ ਤੇ ਤੂੰ ਵੀ ਛੋਟੀ ਗਲੀ ਉਹ ਤੇ ਪੂਰੀ ਪੂਰੀ ਗੱਡੀ ਚੜੀ ਆ ਤੇ ਹੁਣ ਪੁੱਛਦੇ ਇਹਨਾਂ ਨੂੰ ਕਿਆ ਕਹਿੰਦੇ ਆ ਕਰਦੇ ਹਾਂ ਖਾਲੀ ਹਾਂ ਲਾ ਬਾਈ ਬਾਈ ਆਇਆ ਮਿਲਣ ਆਪਾਂ ਨੂੰ ਕੀ ਨਾਮ ਬਾਈ ਤੇਰਾ ਕਾਕੂ ਇੱਕ ਉਹ ਬੈਠਾ ਕਾਕੂ ਹਾਂ ਕਾਕੂ ਤੇਰੇ ਤੇਰੇ ਨਾਮ ਦਾ ਬੰਦਾ ਆਇਆ ਮਿਲਣ ਆਪਾਂ ਨੂੰ
मारने गल्ला बातां बंदा नंबर किन्ना हो गया छे छे हो गए सत्तवां ते चलो मैं ले चाह पानी लिया भाई लो भाई मैं और काकू आए थे बाहर घूमन भाई मिल गए भाई अपने कोल नूं आ रहे थे उधर नूं ठंडे ठुंडे चक्की फिरदे आ पट्टू पूरी तैयारी है कहना भाई पहला उधर लांगे थे अगे लांगे थे असि गड्डी देखदे आए गड्डी पहला रोड पर खड़ी थी फिर अंदर चली गई ते हुण करदे आ भाई इहनां नाल गल्लां बातां भाई मैनूं लॉकडाउन च मिलिया था अंबाले उस तों बाद अज मिलिया दे मैं ये कार च नूं इधर मुड़िया ना मैं जदे पछाण लिया मैं कहा भाई इधर किधर मैं दर्शन मेले हो गए चलो कर दे गल्लां बातां जी लो जी गड्डी हो गई अद्धी एक दो तीन पत्ते हो गए खाली तीन पत्ते खाली करके स्पीड इहनां दी चंगी आ ते आपां नूं जिन्ने भी ठंडे आए सीगे अपने भरा लैके आए सीगे जिन्ना अपने कोलो पीता गया पी ले बाकी इहनां नूं दे दे लेबर आणे मैं कहा तुसीं चक्को यार तुसीं भी कम कर रहे हैं है ना ते बची भी साडा पी पी के ठंडे अक गया बची ओए ठंडे पी पी अक गया हैं चल ठंडा चल ठंडा है हम सवार करते शीशे साफ फिर चलने सीधे अंबाले नौ भाई अंकल जी आए सानू मिलन अंकल का नाम है जगदीश लाल ते अंकल सवेरे भी आए थे है ना ते उदो मैं सुता पिया था अंकल ने बड़ा समझदारी वाला काम करया ठालिया नहीं मैनू है ना ते बची कह भी रहा सी अंकल भी मैं ठाल दिना पर ठालिया नहीं अंकल ने भी अंकल वापस मुड़ गए भी चल कोई नहीं मैं शाम नूं आ जाऊँगा जे टाइम लग्गिया ते करदे हुण आपां अंकल नाल गल्लां बातां आए भी तां अंकल करदे आ गल्लां बातां सारियां मार लिया हुण चाह पानी पीने आ ਮੈਨੂੰ ਜਗਾਇਆ ਜਗਾਇਆ ਤਾਂ ਹੈ ਮੈਂ ਜਾਗ ਗਿਆ ਮੈਨੂੰ ਏਦਾਂ ਨੀ ਪਤਾ ਵੀ ਮੈਂ ਉਹਦੇ ਨਾਲ ਕੀ ਗੱਲ ਕੀਤੀ ਆ ਅਰ ਕੀ ਨਹੀਂ ਸੋਝੀ ਨਹੀਂ ਸੀਗੀ ਮੈਨੂੰ ਨਹੀਂ ਰਹਿੰਦੀ ਤੇ ਮੈਂ ਉਹਨੂੰ ਉਹਨੇ ਬਾ ਇੰਨਾ ਕੁ ਪਤਾ ਵੀ ਹਾਂ ਉਹ ਮੇਰੀ ਗੱਡੀ 'ਚ ਆਇਆ ਗੱਲਾਂ ਗੁੱਲਾਂ ਹੋਈਆਂ ਵਾ ਉਹ ਹਾਂ ਹੂੰ ਜੀ ਕਰੀ ਗਿਆ ਮੈਂ ਜਵਾਬ ਦੇਈ ਗਿਆ ਉਹਦੀ ਗੱਲਾਂ ਤਾਂ ਐਂ ਨਹੀਂ ਪਤਾ ਲੱਗਿਆ ਵੀ ਕਿਆ ਗੱਲ ਹੋਈ ਫਿਰ ਮੈਂ ਖਾਲੀ ਦੇਰ ਬਾਅਦ ਉੱਠਿਆ ਅਤੇ ਚਲੋ ਕਰਦੇ ਹਾਂ ਗੱਲਾਂ ਨਹੀਂ ਨੀਂਦ ਨਹੀਂ ਪੂਰੀ ਹੁੰਦੀ ਰਾਸਤੇ 'ਚ ਨਾ ਰਾਸਤੇ 'ਚ ਨਹੀਂ ਕਿਤੇ ਵੀ ਨੀਂਦ ਪੂਰੀ ਹੁੰਦੀ ਬਾ ਇੱਦਾਂ ਹੀ ਹੁੰਦਾ ਵੀ ਉੱਠ ਲੇਟ ਹੋ ਗਏ ਚੱਲ ਪਓ ਹੁਣ ਉੱਦਣ ਮੈਂ 5 ਵਜੇ ਸੋਇਆ 5 ਵਜੇ ਤੋਂ ਲੈ ਕੇ 7:30-8 ਵਜੇ ਫਿਰ ਉੱਠ ਖੜਿਆ ਉਹ 'ਚ ਕਿੰਨੀ ਕੁ ਨੀਂਦ ਪੂਰੀ ਹੁੰਦੀ ਆ ਨੀਂਦ ਤਾਂ ਘਰੇ ਆ ਕੇ ਪੂਰੀ ਹੁੰਦੀ ਆ ਹੈ ਨਾ ਅਤੇ ਚਲੋ ਦੇ ਗੱਡੀ ਵੀ ਆਉਣੀ ਤਿੰਨ ਢਾਂਗਾਂ ਰਹਿ ਗਈਆਂ ਸੀਗੀਆਂ ਅਤੇ ਮੰਡੀ ਦੇਖ ਲਓ ਮੰਡੀ 'ਚ ਭੀੜ ਵਧਣੀ ਸ਼ੁਰੂ ਹੋ ਗਈ ਦੁਪਹਿਰਿਆਂ ਤਾਂ ਖਾਲੀ ਪਈ ਸੀਗੀ ਮੰਡੀ ਲੈ ਭਾਈ ਅੰਕਲੋਂ ਤਾਂ ਚਲੇ ਗਏ ਅਤੇ ਮਾਮੇ ਵਾਲਾ ਆ ਗਿਆ ਆ ਤਾਂ ਸਵੇਰ ਦੀਆਂ ਰੌਣਕਾਂ ਹੀ ਰੌਣਕਾਂ ਲੱਗੀ ਵਿਆਹ ਬਰਥਡੇ ਚਾਚਾ 2 ਦਿਨ ਐਡਵਾਂਸ ਹਾਂ ਥੈਂਕ ਯੂ ਇੱਕ ਦਿਨ ਪਹਿਲਾਂ ਮੂਸੇ ਵਾਲੇ ਦਾ ਹਾਂ ਅਤੇ ਕੱਲ੍ਹ ਨੂੰ ਮੂਸੇ ਵਾਲੇ ਦਾ ਵੀ ਹੈਪੀ ਬਰਥਡੇ ਆ ਹੈਪੀ ਬਰਥਡੇ ਬਾਈ ਸਿੱਧੂ ਬਾਈ ਅਤੇ ਮੈਂ ਉਹ ਗੱਲ ਕਰ ਰਿਹਾ ਤਾਂ ਮੈਂ ਕਿਹਾ ਵੀ ਸਵੇਰ ਦੀਆਂ ਰੌਣਕਾਂ ਲੱਗੀ ਵਿਆਹ ਇੱਕ ਆ ਰਿਹਾ ਇੱਕ ਜਾ ਰਿਹਾ ਇੱਕ ਜਾ ਰਿਹਾ ਹੈਂ ਠੰਡਿਆਂ ਦੀਆਂ ਲਾਈਨਾਂ ਲੱਗੀਆਂ ਪਈਆਂ ਮੈਂ ਬਿੰਦਰ ਕਦੀ ਸੋਚਿਆ ਨਹੀਂ ਵੀ ਇੰਨਾ ਮਸ਼ਹੂਰ ਹੋ ਜਾਵਾਂਗੇ ਵੀ ਬੰਦੇ ਪਿਆਰ ਮਿਲਣ ਆਇਆ ਕਰੂੰਗੇ ਇਸ ਪੈਦਲ ਆਇਆ ਗੱਡੀ ਵਾ ਸਟੋਰੀ ਸਟੋਰੀ ਬਣੇ ਹੀ ਦੇਰ ਆ ਜਦੇ ਏਰੀਏ ਵਾਲੇ ਨੇੜੇ ਤੇੜੇ ਵਾਲੇ ਫੋਨ ਲਾ ਦਿੰਦੇ ਹਨ ਵੀ ਬਾਈ ਕਿੱਥੇ ਆਇਆ ਵਾ ਬਾਈ ਲਵ ਯੂ ਆ ਸਾਨੂੰ ਸਾਰਿਆਂ ਨੂੰ ਠੀਕ ਆ ਅਤੇ ਹੁਣ ਗੱਡੀ ਖਾਲੀ ਕਰਕੇ ਮਿਲਦੇ ਹਾਂ ਤੁਹਾਨੂੰ ਸਿੱਧਾ ਇਹ ਰੌਣਕਾਂ ਲੱਗ ਗਈਆਂ ਮੰਡੀ 'ਚ ਇਹ
ਹੁਣ ਇਹਦਾ ਕੋਈ ਕੰਮ ਨਹੀਂ ਦੇਖੋ ਚਹਿਲ ਪਹਿਲ ਲਓ ਬਾਈ ਗੱਡੀ ਆਪਣੀ ਇੰਨੀ ਕੁ ਰਹਿ ਗਈ ਤੇ ਚੱਲਦੇ ਹਾਂ ਹੁਣ ਘੁੰਮ ਕੇ ਆਉਂਦੇ ਹਾਂ ਸਵੇਰ ਕੇ ਘੁੰਮੇ ਰਹੇ ਤੇ ਹੁਣ ਜਾ ਰਹੇ ਹਾਂ ਅਜੇ 10 ਵਜੇ ਕੱਢਣੀ ਆ ਗੱਡੀ ਆਪਾਂ ਨੇ ਉਹਦੇ ਤੋਂ ਕਿਉਂਕਿ ਭੀੜ ਭੜੱਕਾ ਅਤੇ ਪੁਲਿਸ ਵਾਲੇ ਦੱਬ ਜਾਣਗੇ ਬਜੀ ਗੱਡੀ ਦੇ ਕੋਲ ਆ ਬਜੀ ਨੱਕ ਤੋੜੀ ਕਰਾ ਦੀ ਠੰਡੇ ਪਲਾ ਪਲਾ ਲਓ ਬਾਈ ਅਸੀਂ ਆ ਗਏ 88 ਸੈਕਟਰ 'ਚ ਆਹ ਸਾਹਮਣੇ ਇਹ ਉਹ ਜਗ੍ਹਾ ਆ ਜਿੱਥੇ ਐਲੀ ਮਾਂਗਟ ਅਤੇ ਰੰਮੀ ਰੰਧਾਵੇ ਦੀ ਲੜਾਈ ਹੋਈ ਸੀਗੀ ਅਤੇ ਇੱਧਰ ਆਏ ਸਰਵਿਸ ਸਟੇਸ਼ਨ ਬਿੰਦਰ ਉਹਨਾਂ ਦਾ ਅਤੇ ਮਾਮੇ ਦੇ ਮੁੰਡੇ ਨੇ ਖੋਲ੍ਹਿਆ ਆਹ ਅਤੇ ਇਹਦਾ ਨਾਂ ਹੈਗਾ ਜਿਮੀਦਾਰ ਕਾਰ ਵਾਸ਼ ਇਹਦੀ ਆ ਨਿਸ਼ਾਨੀ ਆ ਔਰ 88 ਸੈਕਟਰ ਆਓ ਤੁਸੀਂ ਆ ਜਿੱਥੇ ਆ ਲੜਾਈ ਹੋਈ ਸੀ ਐਲੀਮਾਂਟ ਰੰਮੀ ਰੰਧਾਵੇ ਦੀ ਇਹਦੇ ਸਾਹਮਣੇ ਉਹ ਆ ਦੁਕਾਨ ਅਤੇ ਇਹਨਾਂ ਦਾ ਉਹ ਆ ਕੰਟੈਕਟ ਨੰਬਰ ਠੀਕ ਆ ਤੁਸੀਂ ਜਿਹਨੇ ਵੀ ਆਪਣੇ ਟੈਕਸੀਆਂ ਵਾਲੇ ਭਰਾ ਉਹਨਾਂ ਨੂੰ ਮਤਲਬ ਛੂਟ ਆ ਉਰੇ ਗੱਡੀ ਧੋਣ 'ਤੇ ਬਾਕੀ ਮੈਂ ਉਹ ਪੁੱਛ ਦਿੰਦਾ ਉਹ ਮਹਿੰਦਰ ਕਿੰਨੇ ਪੈਸੇ ਲੈਂਦੇ ਆ ਟੈਕਸੀ ਵਾਲਿਆਂ ਤੋਂ ਅਲੱਗ ਅਲੱਗ ਰੇਟ ਹੈ ਅਲੱਗ ਅਲੱਗ ਫੇਰ ਵੀ ਆਹੀ ਮਿਲੂਗਾ ਤੁਹਾਨੂੰ ਉਹ ਬਾਈ ਆ ਉਹ ਮਿਲੂਗਾ ਨਾ ਨਾ ਕੋਈ ਚੱਕਰ ਨੀ ਯਾਰ ਹੱਦ ਹੋ ਗਈ ਪਿਆਰ ਕੇ ਤਾਂ ਇੰਨੇ ਬਥੇਰੇ ਆ ਆਹ ਵੇਖ ਇੱਧਰ ਆ ਗਿਆ ਮਨੀ ਤੇ ਬਾਈ ਲੈ ਕੇ ਆਇਆ ਪਕੌੜੇ ਹੁਣ ਖਾਂਦੇ ਹਾਂ ਪਕੌੜੇ ਅਸੀਂ ਤੇ ਪ੍ਰਭੂ ਦੇ ਗੁਣ ਗਾਉਂਦੇ ਹਾਂ ਤੇ ਨਾਲੇ ਜਿਹੜਾ ਲੈ ਕੇ ਆਇਆ ਉਹਦੇ ਗੁਣ ਗਾਉਂਦੇ ਹਾਂ ਹੈ ਕਿ ਨਹੀਂ ਬਹੁਤ ਬਹੁਤ ਮਿਹਰਬਾਨੀ ਭਾਈ ਤੇਰੀ ਖਾਈਏ ਹੁਣ ਉਹੀ ਪਕੌੜੇ ਗੱਡੀ ਹੋ ਗਈ ਆਪਣੀ ਖਾਲੀ ਅਤੇ ਚੱਲਦੇ ਹੁਣ ਘਰੇ ਪਾੜਾ ਪੁੜਾ ਮਿਲ ਗਿਆ ਆਪਾਂ ਨੂੰ ਦੱਸਣਾ ਨਹੀਂ ਕਿਸੇ ਨੂੰ ਅਤੇ ਕਰਦੇ ਹਾਂ ਆਪਾਂ ਵਲੌਗ ਦਾ ਐਂਡ ਹੈ ਨਾ ਕਿੱਦਾਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਨਾਲ ਆਪਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜਾਵੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਸਤਿ ਸ਼੍ਰੀ ਅਕਾਲ ਮਿਲਦੇ ਹਾਂ ਅਗਲੇ ਵਲੌਗ 'ਚ ਜਦ ਤੱਕ ਰੱਬ ਰੱਬ ਅਤੇ ਤੇਰਾ ਭਾਈ ਥੈਂਕ ਯੂ ਫੇਰ